Thank you.
मेरा अंत ना जाना मेरे साहिबा, मैं अंधले क्या चतराई, क्या हां कथी कथे कथ देखा, मैं कथ ना जाई। जो दुध भावे सोई आखा, दिल तेरी वड़े आई, एते कुकर हो बेगाना, होका इस तन ताई। भक्तहीन नानक जे होएगा, तां खसमे नौ न जाई। मेरे वाहिगुरु तेरा अंत न जाना, मेरे वाहिगुरु तेरा अंत न जाना। ਕਿਵੇਂ ਬਣਦਾ? ਸਤਸੰਗੀ ਪੁਰਸ਼ ਵਾਸਤੇ ਤਿੰਨ ਸੁਨਹਿਰੀ ਅਸੂਲ ਦੱਸੇ ਹਨ, ਜਿਹੜੇ ਕਿ ਇਸਨੂੰ 100% ਲਾਭ ਪ੍ਰਾਪਤ ਕਰਨ ਨੂੰ ਸਹਾਇਕ ਹਨ। ਪਹਿਲੇ, ਸਤਸੰਗੀ ਪੁਰਸ਼ ਦੇ ਚਿੱਤੇ ਸ਼ਰਧਾ ਹੋਣੀ ਚਾਹੀਦੀ ਹੈ। दूसरा, चित की निर्माणता। तीसरे, चित की एकाग्रता, श्रद्धा, विश्वास, यकीन, भरोसा, नेचर। इको चीज देना है, कोई भी विद्या है दुनिया ते श्रद्धा तो बिना फलीभूत नहीं होया करती। स्कूलों कॉलेजों में भी श्रद्धा की लोड़ है, बच्चे पढ़ते हैं, उन्होंने उस्ताद
जो कुछ दसते यथार्थ दसते हैं तो उस पर विश्वास लियाते हैं। इसी तरह तब जाके उस विद्या दे विच उन्होंने सफलता प्राप्त होंगी। अगर विश्वास ना लिया सफलता प्राप्ति नहीं हो सकती। दुनियावी विद्या का जो ये हाल है, परमार्थक विद्या वास्ते तो श्रद्धा की बड़ी भारी जरूरत है। इस वास्ते श्रद्धा दूसरा निर्माण था। जिन्नी देर तक किसी बर्तन में अमृत पाने की आस रखन वाला उस बर्तन नू उहदे विच पई हुई जहर वो तो खाली नहीं करता, अमृत निवास नहीं करया करता। इसी तरह ही मन रूपी बर्तन हैं, मन दे विच कई किस्म के ख्यालात जड़े हैं, नीवें उच्चे, वो मानो जहर का कम करते हैं। इस मन दे विच गुरुपदेश अमृत नूं थां देना है। ये तद ही इस दे विच गुरुपदेश ने निवास करना है। जदों इहो जे गंदा ख्यालां नूं कट दिए तां देखे है फरीदा मन मैदान कर टोए टिब्बेला अगे मूला आपसी दोजक संदीपा टोए कमजोरियां टिब्बे हंकार आदि छे किस्म का जिहड़ा अभिमान है राजमद हुकूमत मद जवानी मद रूप मद विद्या मद धन मद आदिक एक किस्म के टिब्बे हैं। बारिश वर्दी है टिब्बों ते पानी नहीं खलोंदा, नीवे थां लवल भरे पए होंदे हैं। इसी तरह ये टिब्बे हैं टोए होर बहुत सारी कमजोरियां नीवे ख्यालात परागंदा ख्यालात, इन्होंने जदों मन विच्चों दूर कर दिता जाएगा उस मन दे विच गुरु उपदेश निवास कर जाएगा। यानी श्रद्धा निर्माणता, तीसरा चित्त की एकाग्रता, मन एकाग्र करके मन टिका के होर पासों रोक के हरी जस दे विच लिवलीन करना। चित्त वृत्ति कही जी द्रवीभूत चीज़ है, जिस चीज़ का प्यार नाल चिंतन कर दे उहदा रूप बन जाती है। यही चित्त वृत्ति है, दुनिया का दुनिया के पदार्थों का रूप बनी हुई, इसी नूं उल्टा के हरी रूप बनाउणा है प्रभु का। जस उस दे विच लीन करते करते इतनी सूक्ष्म कर देना है, तो वाहिगुरु अत्यंत सूक्ष्म है उहदे विच लीन कर देना है। आओ हुण कल वाली विचार फिर शुरू करिए। मनुख तन जिस दिवाव हजूर गुरु अर्जन ने मारा फरमाते हैं थई प्राप्त, मानुख दिहरिया गोविंद मिण की एह तेरी वरिया, अवर काज तिरकते नकाम मिल साध संगत, अज केवल ना मानुख तन दा फर्ज दस रहे हैं। एहो तेरी वारी है गोविंद मिलने दी, एहो तेरी वारी है गोविंद मिलने दी। Thank you.
कहिंदे चलो की गल जे भजन ना हो मानव शरीर दे विच आके इस मार्ग ते ना चलिया जावे की घाटा है। चार दिन हस खेड के समा बतीत कर लेना। यूं कहने वाला सत्संग पहले तो उस मैं याद ही नहीं करता और समझदा मैं सदीवी दुनिया ते रहना है। जब इस थोड़ा जा भी ख्याल आ जाए भी दुनिया तो एक दिन मुसाफिर बन के तुर जाना है तो इंसान के चित अरश ही ख्याल आता भी कुछ न कुछ किया जाए अगे वास्ते जरूरी होया करता है। सो ये चित ख्याल आ ही जाता है। खैर कहता फिर की घाटा है यदि बाबत दृष्टान। एक राजा ने एक पहाड़ी उपर किला बनाया। गोर शकलदार जिसके 84 दरवाजे रखे गए जिन्हों विचों एक दरवाजा खुला बाकी दे बंद हैं। उस किले दे विच देवनेत नाल नेत्रहीन पुरश अखा तो मनाखा अन्ना पुरश प्रवेश कर गया। अखां तो बिना दींदा नहीं ना दिसण तो बिना बड़ा दुखी है। उस किले चो निकलना चाहुंदा है अपने आप नु कैद और दुखी महसूस कर रहा है। कोशिश करता है पर दींदा है नहीं। उसने होर कोई उपा ना समझदिया होया उच्ची उच्ची आवाज़ा मारनिया शुरू कीतियां। कोई मेरे ते रहम खाओ कोई मेरे ते तरस खाओ मैनू इस किले विचों बाहर कढ़ो या बाहर निकलन दा उपा दसो ताकि मैं इतों बाहर चला जावा और आज़ाद हो जा सुखी हो जा। बंधन दुख कोई भी नहीं चाहता कैद रहना कोई भी नहीं चाहता होंगे। ये कुदरती गल है कैद किसी नूं भी इष्ट नहीं है प्यारी नहीं है। सो उहदी दुख भरी आवाज़ सुन के बाहरों एक शख्स ने कहा इस किले के 84 दरवाजे हैं जिन्हां विचों एक दरवाज़ा खुला है 83 दरवाजे बंद हैं। तू उस खुले दरवाजे थाई बाहर निकल जा सुखी हो जाएगा आज़ाद हो जाएगा बंधना तो छुटकारा पा जाएगा। ओ कहन लगा ठीक है 83 दरवाजे बंद
ਅਤੇ ਇੱਕ ਖੁੱਲ੍ਹਾ ਸਿਰਫ ਮੇਰੇ ਨੇਤਰ ਨਹੀਂ ਹਨ, ਨਿਗਾਹ ਨਹੀਂ ਹੈ, ਅੱਖਾਂ ਨਹੀਂ ਹਨ, ਆਈਸਾਈਟ ਨਹੀਂ ਹੈ, ਮੈਂ ਕੈਸੇ ਇੱਥੋਂ ਛੁਟਕਾਰਾ ਪਾਵਾਂ। ਸੋ ਉਸਨੇ ਬਾਹਰ ਲਿਆ ਦੇਣ, ਫਿਰ ਉਸਨੂੰ ਯੁਕਤੀ ਦੱਸੀ, ਅਗਰ ਤੇਰੇ ਅੱਖਾਂ ਨਹੀਂ, ਦੇਖਣ ਸ਼ਕਤੀ ਨਹੀਂ ਹੈ ਤੇਰੇ ਪਾਸ, ਟਹੁਣ ਸ਼ਕਤੀ ਤਾਂ ਹੈ ਹੱਥਾਂ ਤੇਰੇ, ਕਹਿੰਦਾ ਹਾਂ। ਇਹ ਗੋਲ ਸ਼ਕਲ ਦਾ ਕਿਲਾ, ਕੰਧ ਲਾ ਕੇ, ਕੰਧ ਨੂੰ ਹੱਥ ਲਾ ਕੇ ਫਿਰਨਾ ਸ਼ੁਰੂ ਕਰ ਦੇ। 83 ਦਰਵਾਜ਼ੇ ਬੰਦ ਹਨ, ਟੋਕੇ ਤੂੰ ਸਮਝ ਲਿਆ ਕਰੇਂਗਾ ਇਹ ਬੰਦ ਹੈ, ਇਹ ਬੰਦ। ਇੱਕ ਦਰਵਾਜ਼ਾ ਖੁੱਲ੍ਹਾ ਹੈ, ਜਦੋਂ ਖੁੱਲ੍ਹਾ ਦਰਵਾਜ਼ਾ ਆਇਆ, ਟੋਕੇ ਬਾਹਰ ਨਿਕਲ ਜਾਈ, ਤੈਨੂੰ ਪਤਾ ਲੱਗ ਜਾਏਗਾ। ਇਹ ਯੁਕਤੀ ਤੇਰੇ ਵਾਸਤੇ ਬਹੁਤ ਅੱਛੀ ਹੈ ਔਰ ਬਿਲਕੁਲ ਠੀਕ ਹੈ। ਉਸਨੇ ਇਸ ਗੱਲ 'ਤੇ ਅਮਲ ਕਰਨਾ ਸ਼ੁਰੂ ਕਰ ਦਿੱਤਾ, ਯਾਨੀ ਕੰਧ ਨਾਲ ਹੱਥ ਲਾ ਕੇ ਫਿਰਨਾ ਸ਼ੁਰੂ ਕਰ ਦਿੱਤਾ, ਕਿਉਂਕਿ 83 ਦਰਵਾਜ਼ੇ ਬੰਦ, ਇੱਕ ਖੁੱਲ੍ਹਾ ਸਿਰਫ, ਜਿਹੜਾ ਦਰਵਾਜ਼ਾ ਆਵੇ ਬੰਦ, ਜਿਹੜਾ ਆਵੇ ਬੰਦ। ਫਿਰਦਿਆਂ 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 ਜਦੋਂ 83 ਦਰਵਾਜ਼ੇ ਲੰਘ ਗਿਆ, ਇੱਕ ਖੁੱਲ੍ਹਾ ਦਰਵਾਜ਼ਾ 84ਵਾਂ ਆਇਆ, ਦੇਵਨੇਤ ਨਾਲ ਉਸਦੇ ਸਿਰ ਵਿੱਚ ਖੁਰਕ ਹੋਣ ਲੱਗ ਪਈ, ਕੰਧ ਨਾਲ ਹੱਥ ਛੱਡ ਕੇ ਸਿਰ ਵਿੱਚ ਖੁਰਕ ਕਰਨ ਲੱਗ ਪਿਆ, ਕਦਮ ਵੀ ਉਠਾਏਂਗੇ, 2 ਕਦਮ ਸੀ ਦਰਵਾਜ਼ਾ ਮਾਮੂਲੀ। ਸੋ ਉਹ ਦਰਵਾਜ਼ਾ ਸਿਰ 'ਚ ਖੁਰਕ ਕਰਦਿਆਂ ਕਰਦਿਆਂ ਲੰਘ ਗਿਆ, ਖੁਰਕ ਕਰਕੇ ਸਿਰ ਵਿੱਚ ਫਿਰ ਕੰਧ ਨੂੰ ਹੱਥ ਲਗਾ ਲਿਆ, ਫਿਰ ਫਿਰਨਾ ਸ਼ੁਰੂ ਕੀਤਾ। ਫਿਰ ਤਾਂ ਬੰਦ ਦਰਵਾਜ਼ੇ ਹੀ ਆਉਣੇ ਸਨ, ਜਿਹੜਾ ਦਰਵਾਜ਼ਾ ਬੰਦ, ਜਿਹੜਾ ਆਉਂਦਾ ਬੰਦ। ਫਿਰ ਉਸਨੇ ਦੁਖੀ ਹੋ ਕੇ ਚਿਲਾਉਣਾ ਸ਼ੁਰੂ ਕੀਤਾ, ਮੇਰੇ 'ਤੇ ਰਹਿਮ ਖਾਓ ਕੋਈ, ਤਰਸ ਖਾਓ ਕੋਈ, ਮੇਰੀ ਅੱਖਾਂ ਨਹੀਂ ਹਨ, ਮੇਰੀ ਨਿਗਾਹ ਨਹੀਂ ਹੈ, ਇਸ ਕਿਲੇ ਵਿੱਚੋਂ ਆਜ਼ਾਦ ਹੋਣ ਦਾ ਕੋਈ ਮੈਨੂੰ ਢੰਗ ਦੱਸੋ, ਉਪਾਅ ਦੱਸੋ, ਕੋਈ ਯੁਕਤੀ ਦੱਸੋ। ਬਾਹਰਲੇ ਆਦਮੀ ਨੇ ਕਿਹਾ, ਤੈਨੂੰ ਜੋ ਯੁਕਤੀ ਦੱਸੀ ਸੀ ਬਿਲਕੁਲ ਠੀਕ ਸੀ, ਅਗਰ ਤੂੰ ਉਸ 'ਤੇ ਅਮਲ ਕਰਦਾ, ਹੁਣ ਨੂੰ ਕਦੇ ਦਾ ਇਸ ਕਿਲੇ ਵਿੱਚੋਂ ਬਾਹਰ ਚਲਿਆ ਜਾਂਦਾ, ਆਜ਼ਾਦ ਹੋ ਜਾਂਦਾ, ਮੁਕਤ ਹੋ ਜਾਂਦਾ, ਪਰ ਤੈਂ ਪ੍ਰਤੀਤ ਹੁੰਦਾ ਉਸ 'ਤੇ ਅਮਲ ਨਹੀਂ ਕੀਤਾ। ਉਹ ਕਹਿੰਦਾ, ਮੈਂ ਉਸੀ ਵਕਤ ਤਾਂ ਫਿਰ ਰਿਹਾ, ਜੇ ਫਿਰ ਰਿਹਾ ਕੋਈ ਗਲਤੀ ਕਰ ਬੈਠਾ ਹੋਏਗਾ। ਫਿਰ ਉਸਨੂੰ ਯਾਦ ਆਇਆ, ਉਹ ਇੱਕ ਦਫ਼ਾ ਮੈਂ ਕੰਧ ਨਾਲੋਂ ਹੱਥ ਛੱਡ ਕੇ ਸਿਰ ਵਿੱਚ ਖੁਰਕ ਕਰਨ ਲੱਗ ਪਿਆ ਸੀ, ਸ਼ਾਇਦ ਉਦੋਂ ਖੁੱਲ੍ਹਾ ਦਰਵਾਜ਼ਾ ਲੰਘ ਗਿਆ। ਦ੍ਰਿਸ਼ਟਾਂਤ ਮਿਸਾਲ ਹੈ, ਵਾਹਿਗੁਰੂ ਅੰਤਰਜਾਮੀ ਰਾਜਾਨ ਰਾਜ ਹੈ, ਜਿਸਨੇ ਕਰੋੜਾਂ ਰਾਜੇ ਬਣਾਏ, ਖਪਾਏ, ਬਣਾਏਗਾ, ਖਪਾਏਗਾ, ਕਰੋੜਾਂ ਬ੍ਰਹਮੰਡਿਕ ਫੁਰਨੇ ਦਾ ਕੰਮ ਹੈ ਜਿਸ। ਸੋ ਉਸਨੇ ਸੰਸਾਰ ਇੱਕ ਕਿਲਾ ਬਣਾਇਆ, 84 ਲੱਖ ਜੋਨ ਮਾਨੋ 84 ਦਰਵਾਜ਼ੇ ਰੱਖੇ ਇਸ 'ਤੇ, ਇਹਨਾਂ ਵਿੱਚ ਮਾਨੁੱਖ ਸਰੀਰ ਸਾਰੀਆਂ ਜੋਨੀਆਂ ਵਿੱਚੋਂ ਪ੍ਰਭੂ ਪ੍ਰਾਪਤੀ ਵਾਸਤੇ ਖੁੱਲ੍ਹਾ ਦਰਵਾਜ਼ਾ ਰੱਖਿਆ, ਇਸ ਨੂੰ ਅਧਿਕਾਰ ਦਿੱਤੇ ਹਨ। ਹੋਰ ਜੋਨੀਆਂ ਨੂੰ ਜਿਤਨੀਆਂ ਵੀ ਹਨ, ਉਹਨਾਂ ਨੂੰ ਮੋਹ ਮਮਤਾ ਵੀ ਹੈ, ਦੁੱਖ ਸੁੱਖ ਵੀ ਹੈ, ਲੜਨਾ ਝਗੜਨਾ ਵੀ ਹੈ, ਖਾਣਾ ਪੀਣਾ ਵੀ ਹੈ, ਭੁੱਖ ਪਿਆਸ ਵੀ, ਸਭ ਕੁਛ ਹੀ ਹੈ। ਨਹੀਂ ਹੈ ਤਾਂ ਇੱਕ ਉਹਨਾਂ ਨੂੰ ਗਿਆਨ ਨਹੀਂ, ਵਿਚਾਰ ਨਹੀਂ ਹੈ, ਵਿਚਾਰ ਤੋਂ ਬਿਨਾਂ ਹੀ, ਅਗਰ ਇਨਸਾਨ ਵਿੱਚ ਵੀ ਵਿਚਾਰ ਨਹੀਂ, ਗਿਆਨ ਬਿਨਾਂ ਪਸ਼ੂ ਜਾਣ, ਗਿਆਨ ਤੋਂ ਬਿਨਾਂ ਇਸਨੂੰ ਵੀ ਹੈਵਾਨ ਦੀ ਨਿਆਈ ਹੀ ਦੱਸਿਆ ਹੈ, ਆਵ ਨਿਆਏ ਸਿਸਟਮ ਹੈ, ਬਿਨ ਬੁਝੇ ਪਸ਼ੂ ਜਾਣ, ਇਹ ਸਭ ਤਾਂ ਤੇ ਗਿਆਨ ਇੱਕ ਇਹੋ ਜਿਹੀ ਰੋਸ਼ਨੀ ਹੈ, ਇਸ ਦੁਆਰਾ ਹੀ ਇਸ ਨੂੰ ਸਮਝ ਪੈਂਦੀ ਹੈ, ਮੈਂ ਕੀ ਹਾਂ, ਕਿੱਥੋਂ ਆਇਆ, ਕਾਹਦੇ ਵਾਸਤੇ ਆਇਆ ਹਾਂ, ਮੇਰਾ ਫਰਜ਼ ਕੀ ਹੈ, ਕੀ ਕੁਛ ਕਰਨਾ ਚਾਹੀਦਾ, ਕੀ ਕੁਛ ਕਰਨ ਦਾ ਕੀ ਫਾਇਦਾ ਅਤੇ ਕੀ ਨੁਕਸਾਨ, ਇਤਿਆਦਿ ਵਿਚਾਰਾਂ ਜਿਹੜੀਆਂ ਹਨ, ਜਿਸ ਇਨਸਾਨ ਨੂੰ ਗਿਆਨ ਦੀ ਰੋਸ਼ਨੀ ਪ੍ਰਾਪਤ ਹੈ ਉਹ ਹੀ ਕਰ ਸਕਦਾ। ਅਗਰ ਇਹ ਨਹੀਂ ਕਰਦਾ, ਇਨਸਾਨੀ ਜਾਮੇ ਵਿੱਚ ਵੀ ਆ ਕੇ ਇਸ ਨੂੰ ਇਹ ਵਿਚਾਰ ਪ੍ਰਾਪਤ ਨਹੀਂ, ਤਾਂ ਇਹ ਦੱਸਦੇ ਹਨ, ਗਿਆਨ ਬਿਨਾਂ ਪਸ਼ੂ ਜਾਣ, ਖਾਣ ਪੀਣ, ਹੱਸਣ ਖੇਡਣ, ਉਹ ਮਮਤਾ ਤੱਕ ਹੀ ਮਹਿਦੂਦ ਹੈ ਜਿਸ ਦੀ ਜ਼ਿੰਦਗੀ, ਤਾਂ ਇਨਸਾਨ ਹੋਣ ਦੇ ਬਾਵਜੂਦ ਵੀ ਇਹ ਹੈਵਾਨ ਤੋਂ ਘੱਟ ਨਹੀਂ, ਬਲਕਿ ਇਉਂ ਦੱਸਿਆ, ਆਵ ਨਿਆਏ ਸਿਸਟਮ ਬਿਨੂ ਜੇ ਪਸ਼ੂ ਠੋ, ਹੈਵਾਨ ਹੀ ਨਹੀਂ ਮਰੇ ਹੋਏ ਪਸ਼ੂ ਦੱਸਿਆ ਹੋਇਆ ਹੈ, ਇਉਂ ਦੱਸਿਆ ਹੈ। ਸੋ ਇਸ ਵਾਸਤੇ ਕੋਈ ਕੋਲੂ ਚੱਕਰ ਫਿਰ ਤਿਆਰ ਆ ਗ੍ਰਿਸ਼ ਮਾਨੁੱਖ ਤਨ ਦੇ ਵਿੱਚ, ਇਸਨੇ ਪ੍ਰਭੂ ਪ੍ਰਾਪਤੀ ਦਾ ਉਪਰਾਲਾ ਨਾ ਕੀਤਾ, ਕਿਉਂਕਿ ਹੱਸਦੇ ਖੇਡਦੇ ਖਾਂਦੇ ਪੀਂਦੇ ਤਾਂ ਬਥੇਰੇ ਜਨਮ ਗੁਜ਼ਰ ਗਏ ਹਨ, ਆਈ ਤਾਂ ਨਹੀਂ ਹੈ ਕਿਤੇ, ਖਾਤ ਪੀਤ ਖੇਲ ਤਾਂ ਹਸਤ ਭਰਮੇ ਜਨਮ ਅਨੇਕ, ਪਤਾ ਹੈ ਪਿਛਲੇ ਅਨੇਕਾਂ ਜਨਮਾਂ ਦੇ ਵਿੱਚ ਖਾਂਦੇ ਪੀਂਦੇ ਹੱਸਦੇ ਖੇਡਦੇ ਚਲੇ ਆਏ ਹਨ, ਮੋਹ ਮਮਤਾ ਪੁੱਤਰ ਤੀਆਂ ਭੈਣ ਭਰਾ ਸਾਕ ਸੰਬੰਧ ਉਹਨਾਂ ਜਨਮਾਂ ਵਿੱਚ ਵੀ ਹੁੰਦੇ ਚਲੇ ਆਏ ਹਨ, ਇਹੀ ਤਾਂ ਵੀ ਇਸੀ ਜਨਮ ਵਿੱਚ ਹੈ ਇਹ ਚੀਜ਼, ਇਸ ਜਨਮ ਵਿੱਚ ਤਾਂ ਇਹ ਚੀਜ਼ ਦੁਰਲੱਭ ਹੈ। ਵਾਹਿਗੁਰੂ ਅੰਤਰਜਾਮੀ ਦੀ ਬੰਦਗੀ ਕਰਕੇ 84 ਤੋਂ ਛੁਟਕਾਰਾ ਪਾ ਜਾਣਾ, ਦੁੱਖਾਂ ਤੋਂ ਛੁਟਕਾਰਾ ਪਾ ਜਾਣਾ, ਇਸਦਾ ਉਪਾਅ ਕਰਨਾ ਇਸ ਮਾਨੁੱਖ ਤਨ ਦੇ ਵਿੱਚ ਹੀ ਅਧਿਕਾਰ ਹੈ, ਇਹੀ ਦਰਵਾਜ਼ਾ ਖੁੱਲ੍ਹਾ ਹੈ। ਅਗਰ ਇਸ ਮਾਨੁੱਖ ਤਨ ਵਿੱਚ ਇਹ ਉਪਾਅ ਨਾ ਕੀਤਾ, ਫਿਰ ਉਹ
यानी दरवाज़ा लंघिया फिर वही चौरासी वही बंद दरवाजे फिर आ जाने हैं। कोई कुल चक्कर तैयार है अब के छुटके ठौर न ठायो ताते इस मानुख तन की थां थां वडियाई की तमाम मत मतांतर वाले इस मानुख तन अशरफ मखलूकात दस रहे तमाम जोनी का बादशाह इस धरती पर तेरी शिकदारी अवर जोन तेरी पुनिहारी लख चौरासी जोन सवाई मानुष को पर दी वडियाई इस पौड़ी ते जो नर चूके सो आए जाए दुख पाए ना इतिहास फरमान किया है। ताते इस मानुख तन सफला करने वास्ते पहले सत्संग की जरूरत है। मुख्य साधन सत्संग है। सत्संग द्वारा ही इसका उद्धार होना है। सत्संगत मिले सोई तरया मेरे मादो सत्संगत मिले सो मेरे मादो पत्थर में जंत उपाय ता का रिज्क आगे कर थरिया मेरे माधव जी सतसंगत मिले सो थरिया। सत्संग द्वारा ही उधार है। सत्संगत और कुसंगत दो गल्लां हन दुनिया विच हर चीज़ का जोड़ा है। सुख है तो दुख है खुशी है तो गमी है माण है अपमान है गर्मी है सर्दी है नेरा चानना है इतिहास सत्संग और कुसंगत का जोड़ा है। इस दे उधार वास्ते सत्संग है विनाश वास्ते कुसंगत है। सत्संग द्वारा इसमें सुविचार प्राप्त होंगे हैं सुविचारों द्वारा सुकर्मा भी प्रवृत्ति है सुकर्मा द्वारा सुख की प्राप्ति है और कुसंग द्वारा इसमें कुविचार प्राप्त होंगे हैं कुविचारों का फल कर्मा भी प्रवृत्ति जिसका फल कुष्ट या दुख है। तंते सुख का जिज्ञासु सुख का चावान उसके वास्ते सत्संग लाजमी है। इतने उत्ते दोने जहाना सुख का चावान जोड़ा वो सत्संग अपना प्यार पैदा करे। साधन बाद विच होर साधन आ जाते हैं। मुख्य साधन सत्संग है। जिमें होर पढ़ाई उर्दू अंग्रेजी फारसी जितना जो कुछ है सारिया आ जाने अगर इसनों स्कूल मिल जाए इसी तरह सत्संग मिले तो होर साधन बाद में आ जाएंगे हौली हौली। पहले सत्संग की जरूरत है। सत्संग द्वारा बड़े बड़े चोर डाकू ठग हाड़वी वो भी सुधर गए हैं। सत्संग ये सुधार का कारण है। कुसंग विनाश का कारण है। हाँ जी सत्संग तदे है मिल साध संगत हजे केवल नाम। सत्संग द्वारा वाहिगुरू की बंदगी की जाए। सत्संग कैसी जानी है जिते इको नाम खाणी है। एक दफा सतगुरु नानक देव महाराज जग जलंधर विसार करते करते किसी प्रेमी के घर पहुंचे। पहले भी संतां की संगत करता हुंदा सेवा भी करता हुंदा
तो एक सवाल हर एक महापुरुष पास करता हुंदा कि संतां दी संगत दा सेवा दा की फल होया करदा। उहदा इह सवाल हर महापुरुष पास हुंदा सी। अज इह सवाल गुरु बाबा जी दे चरणां विच वी उसने कीता, गरीब नवाज संतां दी संगत दा संतां दी सेवा दा की फल होया करदा। गुरु जी ने जाणिया भी अगे इसनों कई सतपुरशां वालों जवाब मिल चुका है पर इसनों संतुष्टता प्राप्त नहीं हुई। हुण इसनों प्रैक्टिकली जवाब देना चाहिए तद इसनों संतुष्टता प्राप्त होगी। तो गुरु जी ने फरमाया, प्रेमिया जेकर तू इसका ठीक माकूल जवाब चाहना है, शाम दे वक्त सूरज छपा दे वेले तू अपने पिंड दे लेंदी वल जिहड़ा छप्पड़ है उस दे किनारे पहुंची, तेरे सवाल दा जवाब उत्थे जिहड़ा होवेगा उह तेनू ठीक देवेगा। सो ਉਹ ਪ੍ਰੇਮੀ ਸ਼ਾਮ ਦੇ ਵਕਤ ਉੱਥੇ ਪਹੁੰਚਿਆ। ਛੱਪੜ ਦੇ ਕਿਨਾਰੇ ਕੀ ਦੇਖਦਾ ਹੈ? ਇੱਕ ਕਾਵਾਂ ਦਾ ਜੋੜਾ। ਕਾਵਾਂ ਦੇ ਰੰਗ ਸਿਆਹ ਹੁੰਦੇ ਹਨ, ਕਾਲੇ ਹੁੰਦੇ ਹਨ। ਸੁਭਾਅ ਕਾਵਾਂ ਦਾ ਬੜਾ ਕਰੂਰ ਹੁੰਦਾ ਹੈ, ਕਿਸੇ ਪਸ਼ੂ ਦੇ ਜ਼ਖਮ ਦੇਖਦਾ ਉੱਥੇ ਠੁੰਗ ਮਾਰ ਕੇ ਖੁਸ਼ੀ ਹੋਣਾ। ਔਰ ਦਾ ਖਾਜਾ ਵੀ ਕਾਂ ਦਾ ਬਿਸ਼ਟਾ ਗੰਦਗੀ ਯਾਦ ਹੋਇਆ ਕਰਦਾ ਹੈ। ਇਸੀ ਤਰ੍ਹਾਂ ਉਹ ਕਾਵਾਂ ਦਾ ਜੋੜਾ ਬੈਠਾ ਹੋਇਆ ਹੈ। ਆਦਮੀ ਕੋਈ ਨਹੀਂ, ਬੜੀ ਦੇਰ ਉਡੀਕ ਕੇ ਮੁੜ ਆਇਆ, ਆ ਕੇ ਗੁਰੂ ਬਾਬਾ ਜੀ ਦੇ ਚਰਣਾਂ ਵਿੱਚ ਪ੍ਰਾਰਥਨਾ ਕਰ ਦਿੱਤੀ, ਪ੍ਰਭੂ ਕਰੀ ਬਨਵਾਸ। ਆਦਮੀ ਕੋਈ ਨਹੀਂ ਸੀ, ਇੱਕ ਕਾਵਾਂ ਦਾ ਜੋੜਾ ਸੀ। ਜਾਨਵਰ ਉਹਨਾਂ ਨੂੰ ਕੀ ਪੁੱਛਿਆ ਜਾਏ? ਗੁਰੂ ਜੀ ਨੇ ਫਰਮਾਇਆ, ਕੱਲ੍ਹ ਫਿਰ ਜਾਏ। ਕੱਲ੍ਹ ਫਿਰ ਉੱਥੇ ਪਹੁੰਚੀ, ਦੂਸਰੇ ਦਿਨ ਫਿਰ ਪਹੁੰਚਿਆ, ਫਿਰ ਕੀ ਦੇਖਦਾ ਹੈ? ਇੱਕ ਬਗਲਿਆਂ ਦਾ ਜੋੜਾ ਬੈਠਾ। ਬਗਲਾ ਉਹ ਜਾਨਵਰ ਹੈ ਜਿਹਦਾ ਰੰਗ ਸਫੈਦ, ਡੱਡਾ ਮਾਰ ਕੇ ਖਾਣੀ। ਸੋ ਬੜੀ ਦੇਰ ਤੱਕ ਉਡੀਕ ਕੇ ਉਹ ਵੀ ਅਕਸਰ ਜਾਨਵਰ ਹੀ ਹਨ, ਜਾਨਵਰ ਨੂੰ ਕੀ ਪੁੱਛਿਆ ਜਾਏ? ਵਾਪਸ ਆ ਗਿਆ, ਆ ਕੇ ਫਿਰ ਅਰਜ਼ ਕਰ ਦਿੱਤੀ, ਗੁਰੂ ਬਾਬਾ ਜੀ ਦੇ ਚਰਣਾਂ ਵਿੱਚ ਗਰੀਬ ਨਿਵਾਜ, ਬਗਲਿਆਂ ਦਾ ਜੋੜਾ ਸੀ। ਗੁਰੂ ਜੀ ਨੇ ਫਰਮਾਇਆ, ਕੱਲ੍ਹ ਫਿਰ ਜਾਈ। ਤੀਸਰੇ ਦਿਨ ਫਿਰ ਜਾਂਦਾ ਹੈ, ਫਿਰ ਉੱਥੇ ਇੱਕ ਹੰਸਾਂ ਦਾ ਜੋੜਾ ਦੇਖਿਆ। ਹੰਸ ਉਹ ਜਾਨਵਰ ਹੈ ਜਿਸਦਾ ਰੰਗ ਸਫੈਦ ਹੁੰਦਾ, ਖੰਭ ਸਫੈਦ ਹੁੰਦੇ ਨੇ, ਉਸਦੇ ਚੁੰਝ ਵਿੱਚ ਖਟਿਆਈ ਹੁੰਦੀ, ਉਸਦੇ ਵਿੱਚ ਤਸੀਰ ਹੁੰਦੀ ਹੈ। ਖਟਾਈ ਕਰਕੇ ਉਸਦੇ ਅੱਗੇ ਕਿਸੇ ਬਰਤਨ ਵਿੱਚ ਦੁੱਧ ਪਾਣੀ ਮਿਲਾ ਕੇ ਰੱਖ ਦਿਓ, ਚੁੰਝ ਪਾਏਗਾ, ਖੱਟੇ ਦੇ ਸਬੱਬ ਫਟ ਜਾਏਗਾ, ਦੁੱਧ ਦੀਆਂ ਫੁੱਟੀਆਂ ਅੱਡ ਹੋ ਜਾਣਗੀਆਂ, ਪਾਣੀ ਅੱਡ ਹੋ ਜਾਏਗਾ, ਦੁੱਧ ਖਾ ਲਏਗਾ, ਪਾਣੀ ਛੋੜ ਦੇ। ਇਹ ਹੰਸ ਵਿੱਚ ਸਿਫਤ ਹੁੰਦੀ। ਹੰਸਾਂ ਦਾ ਜੋੜਾ ਦੇਖਿਆ, ਮੁੜਿਆ ਆਇਆ, ਉਹ ਵੀ ਜਾਨਵਰ ਸਨ, ਭਾਵੇਂ ਉਹ ਪਹਿਲਿਆਂ ਨਾਲੋਂ ਜ਼ਰਾ ਉਹਨਾਂ ਦੀ ਵਿਸ਼ੇਸ਼ਤਾ ਸੀ। ਅਸੀਂ ਆ ਕੇ ਫਿਰ ਅਰਜ਼ ਕਰ ਦਿੱਤੀ, ਗਰੀਬ ਨੂੰ ਆਹ ਹੰਸਾਂ ਦਾ ਜੋੜਾ ਸੀ, ਆਦਮੀ ਕੋਈ ਨਹੀਂ। ਗੁਰੂ ਜੀ ਨੇ ਫਿਰ ਫਰਮਾਇਆ, ਪ੍ਰੇਮੀਆਂ ਕੱਲ੍ਹ ਫਿਰ ਜਾਈ, ਤੇਰੇ ਸਵਾਲ ਦਾ ਜਵਾਬ ਦੱਸ ਲਓ ਉੱਥੋਂ ਮਿਲਣਾ। ਚੌਥੇ ਦਿਨ ਫਿਰ ਜਾਂਦਾ ਹੈ, ਅੱਜ ਕੀ ਦੇਖਦਾ ਹੈ? ਇੱਕ ਦੇਵਤਿਆਂ ਦਾ ਜੋੜਾ ਬੈਠਾ, ਦਿਵ ਸਰੂਪ। ਉਹਨਾਂ ਨੂੰ ਪੁੱਛਣ ਲੱਗਾ ਵੀ ਸੰਤਾਂ ਦੇ ਦਰਸ਼ਨ ਦਾ, ਸੰਤਾਂ ਦੀ ਸੰਗਤ ਦਾ ਕੀ ਫਲ ਹੋਇਆ ਕਰਦਾ, ਸੇਵਾ ਦਾ ਕੀ ਫਲ ਹੋਇਆ ਕਰਦਾ। ਉਹ ਕਹਿਣ ਲੱਗੇ, ਅਸੀਂ ਸੰਤਾਂ ਦੀ ਸੰਗਤ ਕਦੇ ਨਹੀਂ ਕੀਤੀ, ਪਰ ਤੂੰ ਸੰਤਾਂ ਦੀ ਸੇਵਾ ਵੀ ਕਰਦਾ ਹੈ, ਸੰਗਤ ਵੀ ਕਰਦਾ ਹੈ। ਪਹਿਲੇ ਦਿਨ ਅਸੀਂ ਕਾਂ ਸਾਂ, ਤੇਰੇ ਦਰਸ਼ਨ ਕੀਤੇ, ਅਸੀਂ ਬਗਲੇ ਬਣ ਗਏ। ਫਿਰ ਬਗਲਿਆਂ ਦੇ ਜਾਮੇ ਵਿੱਚ ਤੇਰੇ ਦਰਸ਼ਨ ਕੀਤੇ, ਹੰਸ ਬਣ ਗਏ। ਹੰਸਾਂ ਦੇ ਜਾਮੇ ਵਿੱਚ ਤੇਰੇ ਦਰਸ਼ਨ ਕੀਤੇ, ਅਸੀਂ ਦੇਵਤਾ ਬਣ ਗਏ। ਇਤਨਾ ਕਹਿੰਦੇ ਹਾਂ, ਇੱਕ ਵਿਮਾਨ ਆ ਗਿਆ। ਵਿਮਾਨ ਵਿੱਚ ਬੈਠ ਕੇ ਤੁਹਾਨੂੰ ਆਕਾਸ਼ ਦੇ ਮਾਰਗ ਉਡਾਰੀ ਮਾਰੀ ਕਹਿਣ ਲੱਗੇ, ਅਸੀਂ ਵੈਕੁੰਠ ਧਾਮ ਨੂੰ ਚੱਲੇ ਹਾਂ, ਤੇਰੇ ਘਰ
साक्षात साढ़े ते नथरा उस लाभ उठा ले। हैरान हो गया भी इतनी जल्दी कहाँ तो बगला बगले तो हम देवता किमें बन जाता। घर आया आके बाबा जी के चरण च प्रार्थना की, प्रभु पता नहीं लग्या इतनी जल्दी किमें परिवर्तन आता, किमें चेंज आता है। गुरु जी ने फरमाया जो सत्संग करते हैं, संतां की संगत करते हैं और अपने मन के अंदर उनके बचना थान देंदे हैं, निवास देंदे हैं, उन्होंने जिंदगी विच हौली हौली तबादला आता, चेंज आता है। पहले पहल अक्सर कामवत यानी मनमुख पुरुष जड़ा है उसकी क्रिया, उसकी खुराक, उसके कर्तव्य कामवत समझ लो बुरे होंगे। जो सत्संग कर लगता उन्होंने तबादला आना शुरू हो जाता है, चेंज आता है, हौली हौली बगले वत्त हो जाते, अच्छे हो जाते। इं हौली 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 फिर संगत करता रहता है, फिर हंसवत्त हो जाए, तत्व मिथ्या का विवेचन करने वाला हो जाता है, सत सदी विचार पैदा हो जाती है। इं करते करते दैवी गुण धारण करता है, असरी गुण त्यागता है, जिस दे अंतकरण विच दैवी गुण सत्संतोख दया धर्म विचार शांति खिमा धीरज आदि पैदा हो गए वो देवता है, मानुख शरीर विच भी देवता है। सो इं जिदे अंतकरण विच दैवी गुण आ गए उसके आसरे ब्रह्म ज्ञान यानी वाहगुरू अंतर जां मेहर के अंदर छुपया है, कितने दूर नहीं। जदों दैवी गुण के अंतकरण विच है उसके आसरे उन्हें प्रगट होना है। जितनी देर असरी गुण हैं, असर कहते राक्षण बुरे गुण अवगुण, उन्नी देर तक अवगुण सो पर दूर, नेड़े होने के बावजूद भी, नाल होने के बावजूद भी दूर प्रतीत होता है। अगर शीशा मैला है, धुंधला है, अंधला है, चेहरा नहीं दिसेगा, भावें चेहरा साडा ज्यों के त्यों ही है। शीशा साफ है, चेहरा ज्यों के त्यों दिस जाएगा। इसी तरह ही तो जो दैवी गुण अंतकरण विच आ जाते हैं, हौली हौली चंगे गुण पैदा होंगे अंदरों, इसनों छुपी हुई परमेश्वर की जोत प्रगट हो के इसनों ब्रह्म ज्ञान, ब्रह्म ज्ञान प्रभु प्राप्ति के नाम का ना है। तो इस तरीके से हौली हौली इंसान सत्संग करता करता इस मुरातबे में पहुँच जाता है, जितों विछड़िया उत्थे फिर पहुँच जाता है। सतसंगत मिले सोई तरिया मेरे मादो, सतसंगत मिले सोई मेरे मादो जी, साडे देश दे विच बहुते जंगलात हुंदे, बहुत सारिया लोगों वास्ते दुखदाई कौमां दा वासा उत्थे है सी। एक पील कौम दा बड़ी कद काठ वाला जिसका नाम बलमिक सी, यह जो शख्स वो लोगों नूं लुटदा है, मारदा है, तंग करदा है, खोंदा खुंजदा है, यह जो कम जिसका टके टके पिछे उसने खून किए
ਕਿਹਾ ਜਾ ਬੰਦਾ। ਇਸੀ ਤਰ੍ਹਾਂ ਕਾਫੀ ਉਮਰ ਉਸਦੀ ਗੁਜ਼ਰ ਗਈ। ਇੱਕ ਦਿਨ ਜਾਂਦੇ ਜਾਂਦੇ ਮਹਾਤਮਾ ਦਾ ਮਿਲਾਪ ਹੋ ਜਾਂਦਾ ਹੈ, ਉਹਨਾਂ ਨੂੰ ਵੀ ਉਸਨੇ ਘੇਰ ਲਿਆ। ਕਹਿਣ ਲੱਗਾ ਜੋ ਤੁਹਾਡੇ ਪਾਸ ਹੈ ਉਹ ਰੱਖ ਦਿਓ। ਮਹਾਤਮਾ ਕਹਿਣ ਲੱਗੇ ਬਈ ਫਕੀਰ ਲੋਕ ਹਨ, ਸਾਧੂ ਲੋਕ ਹਨ, ਸਾਡੇ ਪਾਸ ਤਾਂ ਕੁਛ ਨਹੀਂ, ਧਨ ਦੌਲਤ ਨਹੀਂ ਹੈ, ਜੋ ਤੂੰ ਚਾਹੁੰਦਾ ਵਸਤੂ ਸਾਡੇ ਪਾਸ ਨਹੀਂ, ਸਾਡੇ ਪਾਸ ਤਾਂ ਮਾਮੂਲੀ ਗੇਰੂਏ ਰੰਗੇ ਕੱਪੜੇ ਹਨ, ਭਰਵੇਂ ਕੱਪੜੇ, ਔਰ ਦੁੱਧ ਧੇਲੇ ਦੀਆਂ ਤੂੰਬੀਆਂ ਤੈਅ ਕੀ ਕਰਦੀਆਂ ਨੇ ਇਹ, ਇਸ ਵਾਸਤੇ ਕਿਸੇ ਅਮੀਰ ਆਦਮੀ ਨੂੰ ਲੁੱਟੇ ਸਾਥੋਂ ਤੈਅ ਕੀ ਲੈਣਾ। ਉਹ ਕਹਿਣ ਲੱਗੇ ਮੇਰੇ ਤਾਂ ਪੁਰਾਣਾ ਅਮੀਰ ਹੈ ਗਰੀਬ ਹੈ ਕੋਈ ਵੀ ਮੈਨੂੰ ਮਿਲੇ ਮੈਂ ਲੁੱਟੇ ਬਿਨਾਂ ਨਹੀਂ ਛੱਡ, ਜੋ ਕੁਛ ਵੀ ਹੈ। ਉਹਨਾਂ ਨੇ ਸਮਝਾਇਆ, ਕਹਿਣ ਲੱਗਦੇ ਇਹ ਚੰਗੀ ਗੱਲ ਨਹੀਂ ਹੈ, ਰੱਬ ਦੀ ਖਲਕਤ ਨੂੰ ਦੁਖੀ ਕਰਨਾ ਅੱਛਾ ਨਹੀਂ, ਆਪਣੀ ਹੱਥ ਦੀ ਕਿਰਤ ਕਰ, ਤੇਰਾ ਸਰੀਰ ਤਕੜਾ ਹੈ, ਨਰਵਾ ਹੈ, ਅਰੋਗ ਹੈ, ਕਦਕਾਠ ਚੰਗਾ ਦਿੰਦਾ ਹੈ, ਹੋਰ ਚੰਗੀ ਕਿਰਤ ਕਰ ਸਕਦੇ, ਜੋ ਵੀ ਚਾਹੇ ਤੂੰ ਕਰ ਸਕਦਾ ਹੈ, ਪਰ ਇਹ ਚੰਗੀ ਗੱਲ ਨਹੀਂ ਹੈ, ਇਸ 'ਤੇ ਪਰਮੇਸ਼ੁਰ ਦੀ ਨਾਰਾਜ਼ਗੀ ਹੁੰਦੀ ਹੈ। ਰੱਬ ਦੀ ਖਲਕਤ ਨੂੰ ਦੁਖੀ ਕਰਨਾ, ਪਰਮੇਸ਼ੁਰ ਨੂੰ ਆਪਣੇ ਉੱਪਰ ਨਾਰਾਜ਼ ਕਰਨਾ ਹੁੰਦਾ ਹੈ, ਉਸਦੀ ਨਾਰਾਜ਼ਗੀ ਦੁਖਦਾਈ ਹੁੰਦੀ ਹੈ। ਉਹ ਨਹੀਂ ਮੰਨਦਾ ਕਿਉਂਕਿ ਉਹਨੂੰ ਇਹੋ ਜਿਹੀ ਵਿਚਾਰਾਂ ਵਿਚਾਰੇ ਨੂੰ ਉਹਦੇ ਮਨ ਵਿੱਚ ਕੈਸੇ ਪ੍ਰਵੇਸ਼ ਕਰਨ, ਜਿਸ ਘੜੇ ਦੇ ਵਿੱਚ ਬਹੁਤੀ ਥੰਧਿਆਈ ਹੈ, ਕਿੰਨਾ ਪਾਣੀ ਪੈ ਜੋ ਪਾਣੀ ਪ੍ਰਵੇਸ਼ ਹੀ ਨਹੀਂ ਕਰਨਾ। ਉਸਦੇ ਮਨ ਦੇ ਵਿੱਚ ਬਹੁਤੀ ਪਾਪਾਂ ਦੀ ਥੰਧਿਆਈ ਲੱਗੀ ਹੋਈ ਸੀ, ਇਹੋ ਜਿਹਾ ਉਪਦੇਸ਼ ਉਹਨੂੰ ਕੈਸੇ ਅਸਰ ਕਰ ਸਕਦਾ। ਉਹ ਕਹਿੰਦਾ ਮੈਂ ਗਿਆਨ ਧਿਆਨ ਨਹੀਂ ਸੁਣਨਾ ਚਾਹੁੰਦਾ, ਜੋ ਕੋਈ ਤੁਹਾਡੇ ਪਾਸ ਹੈ ਮੈਂ ਤਾਂ ਔਖ ਹੋ ਕੇ ਲੈ ਜਾਣਾ। ਸੋ ਉਹਨਾਂ ਫਿਰ ਸਮਝਾਇਆ ਬਜਾਇਆ, ਸਾਡੇ ਪਾਸ ਤਾਂ ਮਾਮੂਲੀ ਕੱਪੜੇ, ਤੇਰੇ ਕਿਸ ਕੰਮ ਆਉਣੇ ਹਨ ਇਸ ਵਾਸਤੇ। ਕਹਿਣ ਲੱਗਾ ਕੁਛ ਵੀ ਹੈ ਕੰਮ ਆ ਜਾਣਗੇ, ਗੇਰੂਏ ਰੰਗੇ ਕੱਪੜੇ ਹਨ, ਮੇਰੇ ਘਰਵਾਲੀ ਹੈ, ਮੇਰੀ ਮਾਤਾ ਹੈ, ਹੋਰ ਹਨ, ਪਹਿਨ ਲੈਣਗੇ ਬੱਚੇ, ਮੈਂ ਤਾਂ ਆਪਣੇ ਪੜ੍ਹਨ ਨੂੰ ਪੂਰਾ ਕਰਨਾ ਹੈ, ਜੋ ਵੀ ਮੈਨੂੰ ਮਿਲ ਗਿਆ ਲੁੱਟੇ ਬਿਨਾਂ ਨਹੀਂ ਛੱਡਿਆ। ਉਹਨਾਂ ਫਿਰ ਸਮਝਾਇਆ ਬਜਾਇਆ ਤੈਨੂੰ ਡਰ ਨਹੀਂ ਹੈ, ਇੱਕ ਦਿਨ ਇਨਸਾਨ ਦਾ ਹਿਸਾਬ ਕਿਤਾਬ ਵੀ ਹੁੰਦਾ ਹੈ, ਇੱਕ ਦਿਨ ਹਿਸਾਬ ਕਿਤਾਬ ਵੀ ਹੁੰਦਾ ਹੈ, ਇਹ ਵੀ ਲਾਜ਼ਮੀ ਚੀਜ਼। ਨਾਨਕ ਆਖੇ ਰੇਮ ਨਾ ਸੁਣੀਏ ਸਿੱਖ ਸਹੀ, ਲੇਖਾ ਰੱਬ ਮੰਗੇਸੀਆ, ਬੈਠਾ ਕੱਢ ਬਹੀ, ਲੇਖਾ ਵੀ ਹੋਣਾ। ਇਉਂ ਕਹਿਣ ਲੱਗੇ ਰੱਬ ਲੇਖਾ ਮੰਗਦਾ ਨੀ, ਜਿੰਦੇ ਜਪਨਾ ਨੂੰ ਹਿਸਾਬ ਮਕਾ ਲੈ, ਲਿਖ ਮੰਗਦਾ ਨੇ
ਲੇਖਾ ਹਿਸਾਬ ਕਿਤਾਬ। ਇਹਦੀ ਬਾਬਤ ਬਹੁਤ ਦਫ਼ਾ ਐਸਾ ਹੁੰਦਾ, ਚਾਰ ਗਵਾਇਆ ਹੰਢ ਕੇ, ਚਾਰ ਗਵਾਇਆ ਸਮ, ਲੇਖਾ ਰੱਬ ਮੰਗੇਸ਼ੀਆ ਤੂੰ ਆਇਓ ਕਿਹੜੇ ਕੰਮ। ਚਾਰ ਪੈਰ ਸੌਂ ਕੇ ਗਵਾ ਦਿੱਤੇ, ਚਾਰ ਪੈਰ ਕੰਮਾਂ ਕਾਰਾਂ ਧੰਦਿਆਂ ਵਿੱਚ ਗਵਾ ਦਿੱਤੇ, ਰੱਬ ਦਾ ਨਾਂ ਜਪਿਆ ਕੋਈ ਨਹੀਂ, ਜਦੋਂ ਹਿਸਾਬ ਮੰਗਿਆ ਕਿਸ ਕੰਮ ਤੈਨੂੰ ਭੇਜਿਆ ਗਿਆ ਸੀ। ਸੋ ਥਾਂ ਥਾਂ ਇਹੋ ਜਿਹੇ ਬਚਨ ਆਉਂਦੇ ਹਨ, ਨਾਨਕ ਆਖੇ ਰੇਮਨਾ ਸੁਣੀਏ ਸਿੱਖ ਸਹੀ, ਲੇਖਾ ਰੱਬ ਮੰਗੇਸ਼ੀਆ ਬੈਠਾ ਕੱਢ ਵਹੀ, ਅਜ਼ਰਾਈਲ ਫਰਿਸ਼ਤਾ ਹੋਸੀ ਆਏ ਪਹੀ, ਤਲਵਾਂ ਪੋਸਨ ਆਕੀਆਂ ਬਾਕੀ ਜਿਨ੍ਹਾਂ ਰਹੀ, ਆਵਣ ਜਾਣਨਾ ਸੂਜੀ ਫੀੜੀ ਗਲੀ ਪਹੀ, ਕੂੜਨ ਖੁੱਟੇ ਨਾਨਕਾ ਓੜਕ ਸੱਚ ਦੇ। ਲੇਖੇ ਦੀ ਸਾ ਅੰਮ੍ਰਿਤਸਰਾਂ ਨੂੰ ਲੇਖਾ ਦੇਣਾ, ਆਏ ਕਠਨ ਦੂਤ ਜਮ ਲੈਣਾ, ਕਿਆ ਤੈਂ ਖੱਟਿਆ ਕਹਾਂ ਗਵਾਇਆ, ਚਲੋ ਸ਼ਤਾਬ ਦੀਵਾਨ ਬੁਲਾਇਆ, ਚੱਲ ਦਰ ਹਾਲ ਦੀਵਾਨ ਬੁਲਾਇਆ, ਹਰ ਫਰਮਾਨ ਦਰਗੇ ਕਾ ਆਇਆ, ਕਰੋ ਅਰਦਾਸ ਕਾਵ ਕਿਛ ਬਾਕੀ, ਲਿਓ ਨਵੇੜ ਆਜ ਕੀ ਰਾਤੀ, ਕੁਛ ਵੀ ਖਰਚ ਤੁਮਾਰਾ ਸਾਰੋ, ਸੁਬਹ ਨਵਾਜ ਸਰਾਏ ਗੁਜ਼ਾਰੋ, ਸਾਧ ਸੰਗ ਜਨ ਕੋ ਹਰ ਰੰਗ ਲਾਗਾ, ਧਨ ਧਨ ਸੋ ਜਨ ਪੁਰਖ ਸੁਭਾਗਾ, ਈਤ ਊਤ ਜਨ ਸਦਾ ਸੁਹੇਲੇ, ਜਨਮ ਪਦਾਰਥ ਜੀਤ ਅਮੋਲੇ, ਜਾਗਤ ਸੋਇਆ ਜਨਮ ਗਵਾਇਆ, ਮਾਲ ਧਨ ਜੋੜਿਆ ਸਭ ਪਿਆ ਪਰਾਇਆ, ਕਹਿਤ ਕਬੀਰ ਤੇਈ ਨਰ ਭੂਲੇ, ਖਸਮ ਸਾਰ ਮਾਟੀ ਸੰਗ ਰੂਲੇ। ਇਹ ਹਿਸਾਬ ਕਿਤਾਬ ਦੀ ਬਹੁਤ ਬਹੁਤ ਬਚਨ ਆਉਂਦੇ ਹਨ। ਉਹਨਾਂ ਮਹਾਂਪੁਰਖਾਂ ਨੇ ਸਮਝਾਇਆ, ਉਹ ਤੈਨੂੰ ਇਹ ਨਹੀਂ ਪਤਾ ਵੀ ਧਰਮ ਰਾਜਾ ਬੜਾ, ਉਹ ਤਾਂ ਕਹਿੰਦਾ ਹੈ ਧਰਮ ਰਾਜਾ ਜਿਹੜੇ ਰੱਬ ਨੂੰ ਨਹੀਂ ਮੰਨਦੇ, ਜਿਹੜੇ ਬਾਣੀ ਨੂੰ ਨਹੀਂ ਮੰਨਦੇ, ਵਾਹਿਗੁਰੂ ਨੂੰ ਨਹੀਂ ਮੰਨਦੇ, ਵੇਦ ਨੂੰ ਨਹੀਂ ਮੰਨਦੇ, ਪਰਮਾਤਮਾ ਨੂੰ ਨਹੀਂ ਮੰਨਦੇ ਜਿਹੜੇ, ਉਹ ਕਹਿੰਦਾ ਧਰਮ ਰਾਜਾ ਉਹਨਾਂ ਦਾ ਮੈਨੂੰ ਵਾਰ ਵਾਰ ਗਲ ਘੁੱਟਣਾ ਪੈਂਦਾ, ਵਾਰ ਵਾਰ ਸਜ਼ਾ ਦੇਣੀ ਪੈਂਦੀ ਉਹਨਾਂ ਨੂੰ, ਇਸ ਕਰਕੇ ਤਾਂ ਉਹ ਕਦੇ ਸੁਣਿਆ ਨਹੀਂ ਹੈ ਧਰਮ ਰਾਜਾ। ਸੋ ਇਹ ਗੱਲਾਂ ਜਦੋਂ ਕਹੀਆਂ ਉਹ ਕਹਿਣ ਲੱਗਾ ਬਾਬਾ ਜੀ ਇਹ ਤਾਂ ਗੱਲਾਂ ਮੈਂ ਸੁਣਦਾ ਹੀ ਨਹੀਂ, ਸੁਣਨੀਆਂ ਨਹੀਂ ਚਾਹੁੰਦਾ, ਪਰ ਜੋ ਕੋਈ ਤੁਹਾਡੇ ਪਾਸ ਮੈਂ ਤਾਂ ਲੈ ਜਾਣਾ। ਸੋ ਉਹਨਾਂ ਨੇ ਫਿਰ ਕਿਹਾ, ਜਿਨ੍ਹਾਂ ਦੀ ਪਾਲਣਾ ਕਰਦੇ ਲੋਕਾਂ ਨੂੰ ਲੁੱਟ ਲੁੱਟ ਕੇ, ਉਹਨਾਂ ਤੋਂ ਪੁੱਛ ਕੇ ਤਾਂ ਜ਼ਰਾ ਸਾਨੂੰ ਦੱਸ ਦੇਵੀਂ, ਅਤੇ ਉਹ ਤੇਰੀ ਮਦਦ ਵੀ ਕਰਨਗੇ ਗਾਹਾਂ ਕਿ ਨਾ। ਹਾਂ ਇਹ ਮੈਂ ਦੱਸ ਦੂੰ, ਕਹਿੰਦਾ ਇਕੱਲੇ ਇਕੱਲੇ ਨੂੰ ਪੁੱਛੂ, ਜਿਹਨੇ ਕਰਦੇ ਜੀਨ ਫਿਰ ਆ ਕੇ ਦੱਸ ਜਾਊਂਗਾ। ਪੈਰ ਕੱਪੜੇ ਲੀਡ ਤਾਂ ਉਹਨਾਂ ਦੇ ਲੈ ਗਏ ਇਕੱਠੇ ਕਰਕੇ ਪੰਡ ਬੰਨ ਕੇ, ਮਹਾਤਮਾ ਉੱਥੇ ਬੈਠ ਗਏ। ਸੋ ਇਹਨੇ ਪ੍ਰਣ ਕਰ ਲਿਆ ਵੀ ਜਵਾਬ ਮੈਂ ਜ਼ਰੂਰ ਦਊਂਗਾ। ਘਰ ਪਹੁੰਚਿਆ, ਘਰ ਪਹੁੰਚ ਕੇ ਆਪਣੀ ਮਾਤਾ ਨੂੰ ਪਹਿਲਾਂ ਪੁੱਛਦਾ ਹੈ, ਮਾਤਾ ਮੈਂ ਤੇਰੀ ਪਾਲਣਾ ਕਰਦਾ ਪਰ ਕਰਦਾ ਲੋਕਾਂ ਨੂੰ ਲੁੱਟ ਕੇ, ਇਉਂ ਦੱਸ ਅੱਗੇ ਮੇਰੀ ਮਦਦ ਕਰੇਂਗੀ ਕਿ ਨਾ, ਜਦੋਂ ਮੈਨੂੰ ਦਰਗਾਹ ਵਿੱਚ ਹਿਸਾਬ ਕਿਤਾਬ ਮੰਗਿਆ ਗਿਆ, ਕੁਛ ਮੇਰੀ ਮਦਦ ਹੋਊ ਕਿ ਨਾ। ਮਾਤਾ ਕਹਿੰਦੀ ਬੇਟਾ ਲੋਕ ਬੱਚੇ ਚਾਹੁੰਦੇ ਹਨ ਕਿ ਸਿਆਣੇ ਹੋਰ ਸਾਡੀ ਸੇਵਾ ਕਰਨ, ਮੈਂ ਇਹ ਤਾਂ ਨਹੀਂ ਕਹਿੰਦੀ ਲੋਕਾਂ ਲੁੱਟ ਕੇ ਸੇਵਾ ਕਰ, ਕਿਵੇਂ ਕਰ ਹੋਰ ਕੋਈ ਕੰਮ ਕਰ ਲੈ, ਤੇਰਾ ਫਰਜ਼ ਹੈ ਮੇਰੀ ਸੇਵਾ ਕਰਨੀ, ਇਸ ਵਾਸਤੇ ਇਹ ਨਹੀਂ ਮੈਂ ਕਹਿੰਦੀ ਵੀ ਲੋਕਾਂ ਨੂੰ ਲੁੱਟ, ਅੱਗੇ ਕੋਈ ਕਿਸੇ ਦੇ ਨਾਲ ਨਹੀਂ ਗਿਆ, ਪਤਾ ਨਹੀਂ ਤੈਂ ਪਹਿਲਾਂ ਜਾਣਾ ਹੈ, ਮੈਂ ਪਹਿਲਾਂ ਜਾਣਾ, ਅੱਗੇ ਕੋਈ ਕਿਸੇ ਦਾ ਮਦਦਗਾਰ ਨਹੀਂ ਬਣ ਸਕਦਾ, ਆਪਣੇ ਕਰਮ ਹੀ ਇਸ ਦੇ ਮਦਦਗਾਰ ਬਣ ਗਏ। ਸੋ ਫਿਰ ਘਰਵਾਲੀ ਨੂੰ ਪੁੱਛਿਆ, ਘਰਵਾਲੀ ਪਹਿਲਾਂ ਹੀ ਉਸਨੂੰ ਰੋਕਦੀ ਹੁੰਦੀ, ਕਹਿੰਦੀ ਵੀ ਅੱਛੀ ਗੱਲ ਨਹੀਂ ਹੈ ਰੱਬ ਦੀ ਖਲਕਤ ਨੂੰ ਦੁਖੀ ਕਰਨਾ, ਹੋਰ ਕੋਈ ਕੰਮ ਕਰ ਲਓ, ਅਰੇ ਮੰਨਦਾ ਨਹੀਂ ਸੀ। ਸਿਉਂ ਕਰਕੇ ਬੱਚੇ ਨਿਆਣੇ ਸੀ, ਉਹਨਾਂ ਨੇ ਵੀ ਪੁੱਛਿਆ ਗਿੱਛਿਆ, ਸਭ ਵੱਲੋਂ ਜਵਾਬ ਮਿਲ ਗਿਆ। ਚਿੱਤ ਨੂੰ ਕੁਛ ਵਿਰਾਗ ਹੋ ਗਿਆ ਵੀ ਇਹ ਜਵਾਬ ਨਹੀਂ ਜਾਂਦੇ ਨਾ ਕਿ ਲੇਖਾ ਪੱਤਾ ਵੀ ਜ਼ਰੂਰ ਹੋਣਾ ਜਿਹੜਾ ਮਹਾਤਮਾ ਕਹਿੰਦੇ ਸਨ। ਸਤਸੰਗ ਥੋੜ੍ਹਾ ਜਿਹਾ ਵੀ ਚਿੱਤ ਦੇ ਵਿੱਚ ਇਸ ਦੇ ਵਿਰਾਗ ਆਵੇ ਤਾਂ ਇਹ ਪਰਮੇਸ਼ੁਰ ਦੇ ਪਾਸੇ ਝੁਕ ਜਾਵੇ। ਇਉਂ ਹੁਣ ਉਸੇ ਵਕਤ ਵਾਪਸ ਮੁੜਿਆ ਆਇਆ, ਉਹਨੂੰ ਦੱਸਣ ਵਾਸਤੇ ਵੀ ਮੈਂ ਘਰਦਿਆਂ ਨੂੰ ਪੁੱਛ ਲਿਆ। ਮਨ ਵੈਰਾਗ ਪਿਆ ਦਰਸ਼ਨ ਦੇਖਣੇ ਦਾ ਚਾ, ਮਨ ਵੈਰਾਗ ਪਿਆ ਦਰਸ਼ਨ ਦੇਖਣੇ ਦਾ ਚਾ, ਮਨ ਵੈਰਾਗ ਪਿਆ
ਜਿਚਰ ਵਸੇ ਸਹੇਲੜੀ ਜਿਚਰ ਸਾਥੀ ਨਾਲ ਜਾਂ ਸਾਥੀ ਉੱਠ ਚੱਲਿਆ ਤਾਂ ਤਨਖਾ ਕੂਰਾਲ ਮਨ ਵੈਰਾਗ ਪਿਆ ਦਰਸ਼ਨ ਦੇਖਣੇ ਕਾ ਚਾਓ ਤਨ ਸੋ ਤੇਰਾ ਥਾਨ ਜਿਚਰ ਵਸਿਆ ਕੰਤ ਘਰ ਜੀਓ ਜੀਓ ਸਭ ਕਹਾਤ ਜਾਂ ਉੱਠੀ ਚੱਲ ਸੀ ਕੰਤੜਾ ਤਾਂ ਕੋਈ ਨਾ ਪੁੱਛੇ ਤੇਰੀ ਵਾਤ ਸੇਵਕੜੇ ਸ਼ੋ ਸੇਵ ਤੂੰ ਸਹੁਰੜੇ ਸੁਖ ਵਸ ਗੁਰਮਿਲ ਚੱਜ ਆਚਾਰ ਸਿੱਖ ਤੁਧ ਕਦੇ ਨਾ ਲਾਗੇ ਦੁੱਖ ਸਭਨੀ ਸਹੁਰੇ ਵੰਜਣਾ ਸਭ ਮੁਕਲਾਵਣ ਹਾਰ ਨਾਨਕ ਧਨ ਸੁਹਾਗਣੀ ਜਿਨ ਸ਼ੋ ਨਾਲ ਜੀਵ ਔਰ ਦੇਹ ਦਾ ਸੰਵਾਦ ਇਸ ਸ਼ਬਦ ਵਿੱਚ ਜਣਾਇਆ। ਜੀਵਾਤਮਾ ਜਿੰਨੀ ਦੇਰ ਤੱਕ ਦੇਹ ਦੇ ਵਿੱਚ ਵੱਸਦਾ ਹੈ ਉਨੀ ਦੇਰ ਤੱਕ ਦੇਹ ਸੌਖੀ ਵੱਸਦੀ ਹੈ। ਜਦੋਂ ਇਹਦੇ ਵਿੱਚ ਜੀਵਾਤਮਾ ਚਲਾ ਗਿਆ ਇਹਦੇ ਖਾਕ ਵਿੱਚ ਰੁੱਲ ਜਾਂਦੀ ਹੈ, ਕਿਸੇ ਨੂੰ ਕੋਈ ਫੂਕ ਦਿੰਦਾ, ਕੋਈ ਦੱਬ ਦਿੰਦਾ, ਕੀੜੇ ਖਾ ਜਾਂਦੇ ਆ। ਤਾਂ ਤੇ ਜਦੋਂ ਇਹੋ ਜਿਹੀ ਹਾਲਤ ਹੈ ਕੀ ਕਰਨਾ ਚਾਹੀਦਾ? ਇਸ ਨੇ ਰਹਿਣਾ ਨਹੀਂ, ਇਸ ਨੂੰ ਚਾਹੀਦਾ ਗੁਰੂ ਸ਼ਰਨ ਵਿੱਚ ਆ ਕੇ ਪਰਮੇਸ਼ਰ ਦੀ ਬੰਦਗੀ ਕਰਕੇ ਲੋਕ ਸੁਖੀ ਪੁਰ ਲੋਕ ਸਹੇਲੇ ਹੋਵੇ। ਇਤਿਹਾਸ ਖੈਰ ਉਸਦੇ ਚਿੱਤ ਵਿੱਚ ਕੁਛ ਵੈਰਾਗ ਹੋਇਆ। ਵਾਲਮੀਕ ਦੇ ਸਾਰਾ ਸਮਾਨ ਕੱਪੜਾ ਲੱਤਾ ਜੋ ਉਹਨਾਂ ਦਾ ਖੋਹ ਕੇ ਲੈ ਗਿਆ ਸੀ ਸਾਧੂਆਂ ਫਕੀਰਾਂ ਦਾ ਲਾਇਆ, ਲਿਆ ਕੇ ਉਹਨਾਂ ਦੇ ਮੂਹਰੇ ਸਿੱਟ ਦਿੱਤਾ, ਚਰਨ ਫੜ ਲਏ। ਕਿਉਂ ਭਾਈ? ਪੁੱਛਣ ਲੱਗੇ, ਪੁੱਛਿਆ ਆਇਆ ਕੋਈ ਮਦਦਗਾਰ ਬਣੂ ਗਾਹਕ ਨਾ? ਕਹਿੰਦਾ ਬਾਬਾ ਜੀ ਕੋਈ ਮਦਦਗਾਰ ਨਹੀਂ ਬਣਦਾ। ਸਭ ਨੇ ਜਵਾਬ ਦੇ ਦਿੱਤਾ, ਜਿਤਨੇ ਘਰ ਦੇ ਮੈਂਬਰ ਸਨ, ਫੈਮਿਲੀ ਮੈਂਬਰ, ਸਭ ਨੇ ਜਵਾਬ ਦੇ ਦਿੱਤਾ, ਮਾਤਾ ਤੋਂ ਘਰ ਵਾਲੀ ਬੱਚੇ ਸਭ ਨੇ ਹੀ। ਕਿਉਂ? ਕਹਿੰਦੇ ਕੋਈ ਨਹੀਂ ਨਾਲ ਜਾਂਦਾ, ਕਿਸੇ ਦੇ ਮਦਦ ਕੀ ਨਹੀਂ ਕਰਨੀ ਹੈ। ਫਿਰ ਕਹਿਣਗੇ ਹੁਣ ਕਿਰਪਾ ਕਰੋ ਮੈਨੂੰ, ਮੈਂ ਤਾਂ ਬਹੁਤ ਕੁਛ ਕੀਤਾ, ਮੈਂ ਤਾਂ ਟਕੇ ਟਕੇ ਪਿੱਛੇ ਖੂਨ ਕੀਤਾ, ਮੇਰੇ ਪਿਛਲੇ ਵੀ ਬਖਸ਼ੇ ਜਾਣ ਅੱਗੇ ਵਾਸਤੇ ਮੈਂ ਸੁਰਖਰੂ ਹੋ ਜਾਵਾਂ, ਕੋਈ ਇਹੋ ਜਿਹਾ ਮੈਨੂੰ ਉਪਾਅ ਯਤਨ ਦੱਸੋ। ਸੋ ਮਹਾਤਮਾ ਨੇ ਕਿਹਾ ਅਜੇ ਹੋਰ ਆਪਣੇ ਮਨ ਦੀਆਂ ਪੋਲਾਂ ਲਾ ਲੈ, ਕਸਰ ਨਾ ਛੱਡ, ਫਿਰ ਨਾ ਕਸਰ ਰਹਿ ਜੇ, ਫਿਰ ਨਾ ਕਿਤੇ ਮਨ ਇੱਧਰ ਨੂੰ ਉੱਠਦੇ। ਨਹੀਂ, ਕਹਿਣ ਲੱਗਾ ਹੁਣ ਕਿਰਪਾ ਕਰੋ ਮੈਨੂੰ ਕੋਈ ਇਹੋ ਜਿਹਾ ਯਤਨ ਦੱਸੋ ਜੇ ਅੱਗੇ ਹਿਸਾਬ ਕਿਤਾਬ ਹੈ, ਅੱਗੇ ਜਮਦੂਤ ਵੀ ਹਨ, ਧਰਮ ਰਾਜਾ ਨੇ ਹਿਸਾਬ ਲੈ ਕੇ ਫਿਰ ਬੁਰੇ ਕੰਮਾਂ ਦਾ ਹੁਣ ਨਰਕਾਂ ਵਿੱਚ ਵੀ ਸਿੱਟਣੇ, ਤਾਂ ਉਹਨਾਂ ਤੋਂ ਭੈ ਪ੍ਰਤੀਤ ਹੋਇਆ। ਖੈਰ ਮਹਾਤਮਾ ਨੇ ਰੋਕਿਆ, ਕਿਉਂਕਿ ਇਤਨੀ ਜਲਦੀ ਉਪਦੇਸ਼ ਦੇਣਾ ਨਹੀਂ ਸਨ ਚਾਹੁੰਦੇ। ਵੈਸੇ ਕੈਸੇ ਪੁਰਸ਼ ਕੋ ਦੇ ਨਾ ਸੰਤ ਉਪਦੇਸ਼, ਅਧਿਕਾਰ ਤੋਂ ਬਿਨਾਂ ਉਪਦੇਸ਼ ਫਲੀਭੂਤ ਨਹੀਂ ਹੁੰਦਾ। ਮੈਲਾ ਕੱਪੜਾ ਤੁਸੀਂ ਲਲਾਰੀ ਪਾਸ ਲੈ ਜਾਓ, ਕਿਵੇਂ ਰੰਗ ਦੂਗਾ? ਉਹਨੂੰ ਕਹੋਗੇ ਸਫਾ ਕਰ, ਯਸ ਤੁਆ ਲੈ, ਪਹਿਲੇ ਨੂੰ ਰੰਗ ਨਹੀਂ ਚੜ੍ਹਦਾ। ਇਸੇ ਤਰ੍ਹਾਂ ਹੈ, ਇਸਨੇ ਹੁਣ ਇਹਦੇ ਚਿੱਤ ਵਿੱਚ ਲੱਗ ਗਈ ਵੇਲੇ ਦੀ ਕਾਨੀ। ਸੋ ਚਰਨ ਫੜ ਲਏ, ਕਹਿਣਗੇ ਦੱਸੋ ਕੁਝ, ਜੋ ਦੱਸੋਗੇ ਮੈਂ ਉਸੇ ਤਰ੍ਹਾਂ ਕਮਾਵਾਂਗਾ। ਫਿਰ ਜਦੋਂ ਬਹੁਤ ਇਸਨੇ ਆਪਣਾ ਪ੍ਰੇਮ ਜਣਾਇਆ, ਨਵਾਂ ਪੁਰਖਾਂ ਕਿਹਾ ਵੀ ਪਹਿਲੇ ਪ੍ਰਣ ਦੇ ਵੀ ਜੋ ਤੈਨੂੰ ਬਚਨ ਕਹੇ ਜਾਣਗੇ ਉਹ ਪੂਰੇ ਨਿਭਾਵੇਗਾ। ਕਹਿਣਗਾ ਹਾਂ ਮੈਂ ਜਿਵੇਂ ਦੱਸੋਂਗਾ ਉਵੇਂ ਨਿਭਾਵਾਂਗਾ, ਭਾਵੇਂ ਕੁਛ ਵੀ ਹੋਵੇ, ਕਿਤਨੀ ਤਕਲੀਫ ਹੋਵੇ, ਕਿਤਨਾ ਕਸ਼ਟ ਹੋਵੇ। ਕਸ਼ਟ ਤਾਂ ਹੁੰਦਾ ਹੀ ਹੈ, ਜਿਹੜੇ ਪੁਰਨ ਨਿਭਾਉਣੇ ਹੁੰਦੇ ਨੇ ਉਹਨਾਂ 'ਚ ਕਸ਼ਟ ਤਾਂ ਹੁੰਦਾ ਹੀ ਹੈ, ਲੇਕਿਨ ਫਲ ਵੀ ਤਾਂ ਕੋਈ ਵੱਡਾ ਹੈ ਉਸ ਚੀਜ਼ ਦਾ। ਸਯੋਂ ਕਰਕੇ ਖੈਰ ਉਹਨਾਂ ਕਿਹਾ ਇਹ ਥਾਂ ਬਹਿ ਕੇ ਉਹਨੂੰ ਪ੍ਰਤੀਲੋਮ ਜਾਪ ਦੱਸਿਆ, ਰਾਮ ਸ਼ਬਦ ਦੀ ਵਜਾ ਮਰਾਂ ਐਸਾ। ਵੈਸੇ ਤਾਂ ਜਾਪ ਚਾਰ ਕਿਸਮ ਦਾ, ਲੋਮ ਅਨਲੋਮ ਵਿਲੋਮ ਪ੍ਰਤੀਲੋਮ, ਸਯੋਂ ਐਸਾ ਦੱਸਿਆ ਇਸ ਥਾਂ ਬਹਿ ਕੇ ਇਸਦਾ ਜਾਪ ਕਰ। ਸੋ ਇੱਥੋਂ ਹਿੱਲੀ ਨਹੀਂ, ਜਦੋਂ ਅਸੀਂ ਫਿਰ ਆਵਾਂਗੇ ਕਿਤੇ ਫਿਰ ਤੈਨੂੰ ਇੱਥੋਂ ਲਾਵਾਂਗੇ, ਕੁਛ ਵੀ ਹੋ ਜਾਏ। ਖੈਰ ਉਸਨੇ ਇਸੇ ਤਰ੍ਹਾਂ ਕੀਤਾ, ਜਿਉਂ ਲੱਗਿਆ ਜਾਪ ਕਰਨ, ਉੱਪਰ ਦੀ ਟਿੱਬੇ ਜੰਮ ਗਏ, ਵਰਮੀਆਂ ਜੰਮ ਗਈਆਂ। ਸੋ ਸਮਾਂ ਸੀ, ਸਤਯੁਗ ਦਾ ਵੇਲਾ ਸੀ, ਗੱਡੀਆਂ 'ਚ ਪ੍ਰਾਣ ਸਨ। ਖੈਰ ਇਸੇ ਤਰ੍ਹਾਂ ਬੜੀ ਕਾਲਣਾ ਖਾਲੀ, ਅਭਿਆਸ ਕਰਦੇ ਕਰਦੇ ਬਿਰਤੀ ਤਦਾਕਾਰ ਹੋ ਗਈ। ਕਈ ਸਾਲ ਪਿੱਛੋਂ ਫਿਰਦੇ ਫਿਰਦੇ ਫਿਰ ਮਹਾਤਮਾ ਉੱਥੇ ਆ। ਸੋ ਦੇਖਿਆ ਵੀ ਇਹ ਥਾਂ ਇੱਕ ਪੀਲ ਨੇ ਸਾਨੂੰ
ਘੇਰਿਆ, ਸਾਡੇ ਬਸਤਰ ਲਹਾਏ ਅਤੇ ਉਸਨੂੰ ਉਪਦੇਸ਼ ਕੀਤਾ ਸੀ। ਬਿੱਬੇ ਵਿੱਚੋਂ ਆਵਾਜ਼ ਆਵੇ ਰਾਮ ਰਾਮ ਦੀ। ਸੋ ਅਖੀਰ ਉਸਨੂੰ ਉੱਥੋਂ ਕੱਢ ਕੇ ਸੁਰਜੀਤ ਕੀਤਾ, ਫਿਰ ਉਸਨੂੰ ਤੱਤ ਗਿਆਨ ਦਾ ਉਪਦੇਸ਼ ਕੀਤਾ। ਉਹ ਬਾਲਮੀਕ ਰਿਸ਼ੀ ਬਣਿਆ ਜਿਹੜੇ ਪਹਿਲੇ ਲੁਟੇਰਾ ਸੀ, ਜਿਹੜਾ ਪਹਿਲੇ ਡਾਕੂ ਸੀ ਉਹ ਰਿਸ਼ੀ ਬਾਲਮੀਕ ਬਣਿਆ। ਜਿਤਨੀਆਂ ਰਾਮਾਇਣਾਂ ਹਨ ਰਾਮ ਚੰਦਰ ਜੀ ਦੇ ਆਉਣ ਤੋਂ ਪਹਿਲੇ, ਕਿਉਂਕਿ ਤ੍ਰੇਤੇ ਯੁੱਗ ਦੇ ਵਿੱਚ ਵਿਸ਼ਨੂੰ ਦਾ 14 ਕਲਾ ਅਵਤਾਰ ਰਾਮ ਚੰਦਰ ਜੀ ਮੰਨੇ ਹਨ। ਜੋ ਕੁਛ ਰਾਮ ਚੰਦਰ ਜੀ ਨੇ ਰਾਵਣ ਆਦਿ ਨੂੰ ਮਾਰਨਾ ਸੀ, ਜੋ ਕੁਛ ਇਹੋ ਜਿਹੇ ਖੇਲ ਕਰਨੇ ਸਨ, ਇਹਨਾਂ ਨੇ ਹਜ਼ਾਰਾਂ ਵਰਸ ਪਹਿਲੇ ਹੀ ਇਹ ਸਭ ਕੁਛ ਲਿਖ ਦਿੱਤਾ ਆਪਣੇ ਅਨੁਭਵ ਦੁਆਰਾ। ਇਹਨੇ ਬੰਦਗੀ ਕਰਕੇ ਇਤਨਾ ਉਹਨੂੰ ਅੰਤਰਜਾਮ ਦਾ ਸਰਬਕਤਾ ਅਨੁਭਵ ਪੈਦਾ ਹੋਇਆ, ਸਭ ਤੋਂ ਪਹਿਲਾਂ ਹੀ ਸਭ ਲੈ ਗਏ ਨੇ। ਜਿਤਨੀਆਂ ਰਾਮਾਇਣਾਂ ਹਨ ਸਾਰੇ ਵਿੱਚੋਂ ਆਲਾ ਅੱਛੀ ਰਾਮਾਇਣ ਬਾਲਮੀਕ ਦੀ ਮੰਨੀ ਹੋਈ ਹੈ, ਕਿਉਂਕਿ ਅਨੁਭਵੀ ਪੁਰਸ਼ ਦੀ। ਇਸ ਕਰਕੇ ਉਹ ਬਾਲਮੀਕ ਜਿਹੜਾ ਲੁਟੇਰਾ ਟਿਕੇ ਟਿਕ ਪਿੱਛੇ ਫੋਨ ਕਰਨ ਵਾਲਾ, ਜਦੋਂ ਉਸਨੂੰ ਸਤਸੰਗ ਪ੍ਰਾਪਤ ਹੋਇਆ ਉਹੀ ਬਾਲਮੀਕ ਰਿਸ਼ੀ ਬਣ ਗਿਆ। ਤਾਂ ਤੇ ਗੁਰੂ ਜੀ ਕਹਿੰਦੇ ਨੇ, ਮੇਰੇ ਮਾਧੋ ਜੀ ਸਤਸੰਗਤ ਮਿਲੇ ਸੋ ਕਰੇ। ਅੱਠੇ ਤੱਤਾਂ ਨੂੰ ਸੋਨਾ ਬਣਨ ਵਾਸਤੇ ਦੇਰ ਨਹੀਂ ਲੱਗਦੀ, ਜੇਕਰ ਉਹਨਾਂ ਨੂੰ ਪਾਰਸ਼ ਅੱਛੀ ਤਰ੍ਹਾਂ ਛੋ ਜਾਵੇ ਤਾਂ। ਇਸੀ ਤਰ੍ਹਾਂ ਇਸਨੂੰ ਇਸਦੇ ਜੀਵਨ ਦੇ ਵਿੱਚ ਚੇਂਜ ਆਉਣ ਵਾਸਤੇ ਦੇਰ ਨਹੀਂ ਲੱਗਦੀ, ਪਰ ਆਪਣੇ ਮਨ ਦੇ ਵਿੱਚ ਸਤਿਪੁਰਸ਼ਾਂ ਦੇ ਬਚਨਾਂ ਨੂੰ ਜਾਇਜ਼ਾ ਦੇਵੇ, ਥਾਂ ਦੇਵੇ, ਉਹਨਾਂ ਦੇ ਅਨੁਸਾਰ ਚੱਲਣ ਦਾ ਉਪਰਾਲਾ ਕਰੇ ਤਾਂ ਇਹ ਗੁਰਮੁਖ ਬਾਣ ਨੂੰ ਦੇਰ ਨਹੀਂ ਲੱਗਿਆ ਕਰਦੀ। ਮੇਰੇ ਮਾਧੋ ਜੀ ਸਤਸੰਗਤ ਮਿਲੇ ਸੋ ਕਰਿਆ। ਸਤਸੰਗਤ ਮਿਲੇ ਸੋਈ ਕਰਿਆ, ਮੇਰੇ ਮਾਧੋ ਸਤਸੰਗ ਜਾਵੇ। ਜਿਤਨਿਆਂ ਦਾ ਨਿਸ਼ਤਾਰਾ ਹੋਇਆ, ਜਿਤਨੇ ਨਿਸ਼ਚਿਤ ਜੀਵ ਉੱਚ ਅਵਸਥਾਵਾਂ ਨੂੰ ਪ੍ਰਾਪਤ ਹੋਏ, ਸਭ ਸਤਸੰਗ ਦੀ ਮਿਹਰਬਾਨੀ। ਜਿਤਨੇ ਜਹਨਮ ਨੂੰ ਗਏ, ਸਭ ਕੁਸੰਗਤ ਦੀ ਹੀ ਮਿਹਰਬਾਨੀ। ਤਾਂ ਤੇ ਕੁਸੰਗਤ ਤੋਂ ਬਚਣਾ, ਸਤਸੰਗਤ ਦੇ ਵਿੱਚ ਪ੍ਰਵਿਰਤੀ ਹੋਣੀ, ਇਸ ਦੀ ਤਾਕੀਦ ਗੁਰੂ ਬਾਬਾ ਜੀ ਨੇ ਕੀਤੀ ਹੈ। ਮਿਲ ਸਾਧ ਸੰਗਤ ਖਜ ਕੇਵਲ ਨਾਮ, ਮਾਨੁਖ ਤਨ ਦੀ ਸਫਲਤਾ ਦਾ ਉਪਾਅ ਹੈ। ਤਾਂ ਤੇ ਯੂੰ ਇਸ ਜਨਮ ਨੂੰ ਵਿਅਰਥ ਨਹੀਂ ਜਾਣ ਦੇਣਾ ਚਾਹੀਦਾ, ਇਸ ਤੋਂ ਪੂਰਾ ਪੂਰਾ ਲਾਭ ਉਠਾਉਣਾ ਚਾਹੀਦਾ। ਮਾਨਸ ਦੇਹੀ ਵੀ ਇਸ ਬਾਬ ਨਾਲ ਮਿਲ ਗਈ ਹੈ, ਐਵੇਂ ਨਾ
फिरत फिरत बहुते जुग हारियो मानस दे लही नानक कहत मिलन की वरिया सिमरत कहा नहीं दुर्लभ दे पाई बड़ पागी नाम न जपे ते आत्म घाती मर की न जाहे जिना विसरत नाम नाम विहून जीवन कौने काम खात पीत खेलत हस्त विस्तार कवन अर्थ मृतक सिगार जो न सुने जस परमानंदा पस पंखी त्रिगत जोन ते मंदा तो नानु गुरमंत्र ढाया केवल नाम विदमाए समाया इस मानुख तन व्यर्थ नहीं गवाना चाहिंदा ए तो पूरा पूरा लाभ उठाने की कोशिश करनी चाहिदी है। हुण गुरु स्तोत्र पढ़ो। तन है धन है गुरु नानक साहिब धन है बोल कदे ना
निवारण हारा दुख हंता सुख रास ताको विघ्न न को लागे जाकी प्रभ आगे अरदास। एक ओंकार श्री वाहिगुरु जी की फतेह। श्री भगवती जी सहाय वार। श्री भगवती जी की पातशाही दसवीं। प्रथम भगवती सिमर कै गुरु नानक लई थियाए। फिर अंगद गुरते अमरदास रामदासे होई सहाय। अर्जन हर गोविंद नू सिमरो श्री हर राय। श्री हर कृष्ण त्याईए जिस डिठे सब दुख जाए। गुरु तेग बहादुर सिमरिए खर नौ निद आवे थाए। सब थाई होए सहाय। दसवें पातशाह श्री गुरु गोविंद सिंह साहेब जी सब थाई होए सहाय। श्लोक महला दूजा। आपे जाने करे आप आपे आने रास। तिसे अगै नानका खले कीचे अरदास। सत श्री अकाल पुरख जी का ध्यान तरके खालसा साहे बोलो जीवा। दसा पातशाहियां दी जोत श्री गुरु ग्रंथ साहेब जी दे पाठ। दर्शन दीदार दा ध्यान तरके खालसा साहेब बोलो जीवा। चार साहेबजादे पंज प्यारे चाली मुक्ते चौहान तख्तां सरबत गुरद्वारियां दा ध्यान तरके खालसा साहेब बोलो जीवा। जिन्ना गुरमुखा नाम जपया बंड छकया धर्म हे सीस दिते चरखियां ते चढ़े बंद बंद कुटवाए सिदक नहीं हारिया। तिन्ना सचियारियां प्यारियां सिदकवान सिखां दी कमाई दा ध्यान तरके खालसा साहेब बोलो जीवा। सिखां दा मन नीवा मत उची मत पत का राखा आप अकाल पुरख वाहिगुरु सिखां नू सिखी दान।
नाम दान भरोसा दान दाना सिरदान श्री अमृतसर साहब जी के दर्शन इशनान चौंकियां चंडे बुंगे जुगो जुग अटल धर्म का जयकार सच्चे पातशाह सिखी सिदक के सांस वासा संग निभाना हे करणा निधान सतगुरु जीओ आप जी दे हजूर रात्रि दे दीवान सजाए हन कीर्तन वख्यान होए हन अखर वादा काटा भुल चुक माफ करना अगे वास्ते सुध स्पष्ट कीर्तन वख्यान करन दा वल बख्शो हे मेहरबान गुरवाणी द्वारा विचारां कीतियां हन इन्हां दा प्रभाव साडे कलयुगी जीवां दे हिरदियां ते वसाओ आई संगत दी हाजरी आप जी दे दर ते प्रवान करो नाम दान सिखी दान भरोसा बख्शो आप जी दे हजूर कड़ा प्रसाद दी देग हाजिर है आप जी भोग लाओ सीत प्रसाद साध संगत को मिले काम क्रोध लोभ मोह अहंकार आदिक तो बचा के आप जी दे पवित्र चरण कवलां दी प्रीत बख्शो सेई प्यारे मेल जिन्ना मिलिया आप जी दा नाम अठे पहर चित आवे कला वाहिगुरु जी की वरते गुरु नानक नाम चढ़दी कला तेरे पाणे सर्वत का वाहिगुरु जी का खालसा वाहिगुरु जी की मोले सोलिया फिरत पर आया तो सरनाए नानक की प्रभु बेनती अपनी भक्ति लाए सूरत महला पंजवा अपना गुरु धियाए मिल कुशल सेती घर आए नामे की वडियाई जिस कीमत कहन न जाई संतो हर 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 आराधो हर आराध सबो किछ पाई कारज सगले साधो राव प्रेम भगत प्रभ लागी सो पाए जिस वड भागी जन नानक नाम धियाया तिन सर्व सुखा फल पाया जन नानक नाम धियाया तिन सर्व सुखा फल पाया वाहिगुरु जी का खालसा